हाँ जी, सत श्री अकाल दोस्तों। एग्जाम प्लस एजुकेशन ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਹ ਜੋ ਨੋਟਿਸ ਆਇਆ ਹੈ PSSSB ਵੱਲੋਂ ਇਸ਼ੂ ਕੀਤਾ ਗਿਆ ਹੈ, ਜਿਹਦੇ ਵਿੱਚ ਬੱਚਿਆਂ ਨੇ ਜੋ ਕਲਰਕ ਦਾ ਪੇਪਰ ਦਿੱਤਾ ਹੋਇਆ ਸੀ ਉਸ ਦੀ ਟਾਈਪਿੰਗ ਟੈਸਟ ਦੀ ਜਿਹੜੀ ਡੇਟ ਹੈ ਉਹ ਅਨਾਉਂਸ ਕੀਤੀ ਗਈ ਹੈ। ਤਾਂ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਕਿਹੜੀ ਡੇਟ ਆਈ ਹੈ। ਤਾਂ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਇਸ਼ਤਿਹਾਰ ਨੰਬਰ ਸੀਗਾ 17/2021, ਠੀਕ ਹੈ। ਕਲਰਕ IT ਅਤੇ ਕਲਰਕ ਲੇਖਾ, ਠੀਕ ਹੈ। ਅਤੇ ਇਹਨਾਂ ਵਿੱਚ ਜਿਹੜਾ ਪੇਪਰ ਲਿਆ ਗਿਆ ਸੀ ਉਸ ਦਾ ਟਾਈਪਿੰਗ ਟੈਸਟ ਹੈ ਜਿਹੜਾ ਕਿ 22/7/2022 ਨੂੰ ਲਿਆ ਜਾਊਗਾ, ਠੀਕ ਹੈ। ਇਸ ਤੋਂ ਸ਼ੁਰੂ ਹੋਊਗਾ 22/7/2022 ਤੋਂ ਸ਼ੁਰੂ ਹੋਊਗਾ। ਔਰ ਜਿਹੜੀ ਇਸ ਟੈਸਟ ਸੰਬੰਧੀ ਜਿਹੜੀ ਵੀ ਡਿਟੇਲ ਹੈ, ਸੂਚਨਾ, ਉਹ ਬੋਰਡ ਦੀ ਵੈਬਸਾਈਟ 'ਤੇ ਅਪਲੋਡ ਕੀਤੀ ਜਾਊਗੀ, ਠੀਕ ਹੈ। ਤਾਂ ਤੁਸੀਂ ਇਹ ਸਮਝਣਾ ਹੈ ਕਿ ਜਿਹੜਾ ਟਾਈਪਿੰਗ ਟੈਸਟ ਹੈ ਉਹ 22 ਤਰੀਕ ਤੋਂ ਸਟਾਰਟ ਹੋ ਰਿਹਾ, ਠੀਕ ਹੈ। 22/7/2022 ਤੋਂ। ਇਸ ਵੀਡੀਓ ਦੇ ਵਿੱਚ ਇਹੀ ਦੱਸਣਾ ਸੀ ਕਿ ਜੋ ਕਲਰਕ ਦੀ ਟਾਈਪਿੰਗ ਟੈਸਟ ਹੈ ਉਹ ਸਟਾਰਟ ਹੋਣ ਵਾਲੀਆਂ ਨੇ 22 ਤਰੀਕ ਤੋਂ। ਤਾਂ ਤੁਸੀਂ ਆਪਣੀ ਟਾਈਪਿੰਗ ਜਾਰੀ ਰੱਖੋ ਅਤੇ ਉਹਦੇ ਵਿੱਚ ਪੂਰੀ ਤਿਆਰੀ ਰੱਖੋ, ਠੀਕ ਹੈ। ਤਾਂ ਜਿਹੜਾ ਟਾਈਪਿੰਗ ਟੈਸਟ ਹੈ 22/7/2022 ਨੂੰ ਲਿਆ ਜਾਏਗਾ। ਇਸ ਤੋਂ ਇਹ ਤਰੀਕ ਤੋਂ ਸ਼ੁਰੂ ਹੋਊਗਾ। ਬਾਕੀ ਜਿਹੜੀ ਵੀ ਡਿਟੇਲ ਹੋਊਗੀ ਤੁਹਾਨੂੰ ਇਸ ਚੈਨਲ 'ਤੇ ਵੀਡੀਓ ਰਾਹੀਂ ਉਪਲਬਧ ਕਰਵਾਈ ਜਾਊਗੀ। ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।